सत श्री अकाल दोस्तों, प्रोग्राम की हाल है मेरे शहर दा, तुहाडा बहुत बहुत स्वागत। अज 13 सितंबर 2022 ते 7:25 होए ने बठिंडा दा सिविल हॉस्पिटल मैक्स हॉस्पिटल दा जिहड़ा मेन डोर है उहदे जस्ट ओपोजिट खड़ा मैं। ये कोई मैं लगता 200 गज का शायद प्लाट होना, 200 नहीं ज़्यादा होना, 500 का होना। इस वेले आन की लोड़ इत्थे तां पै गई भी इत्थे तुसीं स्टार्ट दे विच देखिया भी सेंट्री पैड है जिहड़े वो इत्थे पए ने, तो मैंने ऐसे कि मैं थोनों दिखा दिया भी ये किसे वेले किसे दे काम आ सकते सी। एक बारी देखिए आप दिखाओ, ये सेंट्री पैड ने सर, कोई ये ना कह दे भी नहीं जो तो खाली सी ये सी वो सी, ये तुसी देख ले, ये इन्ने को नहीं है क्योंकि ये आ नेड़े दिखाई, चलो ये हम तुहानू दिखाना मैं किन्ने सेंट्री पैड जिहड़े ने इस प्लॉट दे विच सुट्टे होए ने। ते कंपनी ये देखो ये सारे इधर इधर पहले दिखाओ, आ देखो ये सारे भरे हुए ने जी, ये सारे एक कंपनी ये है फ्री डेज, ते इहदे च 6 रुपए रेट लिखा होया जी इहदे ते, ठीक है। सो ये इन्ने को नहीं, तुहानू मैं होर दिखावां अगे, इधर आ जाओ इधर, हाँ देखो ये सारे ये देख रहे हो, ये सारे सेंट्री पैड ये किसी दे काम आ सकते सी। ये देखो एक ये आ सारा इधर निगाह मारो, ये सारा ऐ कह लो भी प्लॉट सारा ना ये भरिया पिया सेंट्री पैडां दे नाल। हुण ये कदों सुट्टे, किन्ने सुट्टे, क्यों सुट्टे ये नहीं पता, पर ये जरूर पता है कि ये जे वेले सिर वरते जाते तो किसी के काम आ जाते, किसी दिते जाते, पर हदूद सिविल हॉस्पिटल की बाहरों तो आके कोई सुट नहीं सकता। पर चलो फिर भी मैं तुम्हें दिखा दें आ सारे, ये थोड़े नहीं, इधर आ जाओ तुम जिथों जिथों की लंघोगे, जिथों जिथों भी तुम लंघोगे ये तुम्हें सेंट्री पैड बिल्कुल नेड़ों हो दिखाई। चलो ये देखो, ये देखो इधर आ जाओ, आ सारे ये वो सेंट्री पैड ने, कितनी तादाद देखो तुसी इन्हां दी कितनी है, आ देखो ये सारे नीयां दे विच भी ये दू देखो पता की है, आ देखो आ देखो आ देखो आ आ आ ये सब सेंट्री पैड ने, वो पिछे थले देख रहे हो ये सब, इधर आ जाओ ये देखो ये सब सेंट्री पैड इत्थे, आ देख लो इहदियां आ इत्थे भी, इत्थे बस नहीं इन्ना को नहीं अगर इधर आ जाओ तुहानू मैं होर दिखाना, थोड़ा ध्यान नाल आओ, कमाल हुई पी है भी इतों तक आ पाए ने। ईवन के होया कि आ देखो तुसी ओ सारे सेंट्री पैड हुई पी है ते किसे दे काम आ सकते सी ये चीज़, इधर आओ ओ देखो ये देख रहे हो बिल्कुल ये सारे भरे हुए ने, मैं तुहानू दस दिया खाली कुछ नहीं, जिहड़ा भी तुसी पाड़ के देखोगे ना ये देखो ये सब इन सेंटीपैड है ने, आ देखो इधर आओ सेंटीपैड हर जगह ते तुहानू ओ थले भी देखो तुसी क्योंकि इट्टां दे थले है आ सारा, ये हर जगह ते तुहानू ये वो सेंट्री पैड दिखने ने जिहड़े किसे दे काम आ सकते सी, पर इदां पता नहीं कदों दे ये सुट्टे होए ने। इधर भी है, इत्थे मैं देखे सी क्योंकि हुण नेरा हो गया तो कुछ अंदाजा, क्योंकि इन्हां दे थले भी दबे गए है ना, आ जाओ हाँ जी आ दरखत, यस हुण आ दरखत दे विच आ देखो तुसी
ਇਹ ਸਾਰੇ ਸੈਂਟਰੀ ਪੈਡ ਇੱਥੇ ਕਿਸੇ ਦੇ ਕੰਮ ਆ ਜਾਂਦੇ ਕਿਸੇ ਦੇ ਆ ਲਓ ਇਹ ਆ ਜੀ ਆ ਕੰਪਨੀ ਅਤੇ ਕਿਸ ਹਰ ਪੈਕ ਦੇ ਵਿੱਚ ਪੈਡਸ ਨੇ ਇਹ ਸਾਰਾ ਉੱਧਰ ਵੀ ਆ ਜਾਓ ਇਹ ਹਾਲ ਤੁਸੀਂ ਦੇਖ ਲਿਆ ਆ ਸਾਰੇ ਇਹ ਪਲਾਟ ਹੈ ਜਿਹੜਾ ਪੂਰਾ ਸੈਂਟਰੀ ਪੈਡਸ ਦੇ ਨਾਲ ਹੀ ਭਰਿਆ ਪਿਆ ਇਹ ਤੁਸੀਂ ਦੇਖੋ ਕਿੱਡਾ ਕਿੰਨੀ ਵੇਸਟੇਜ ਕੀਤੀ ਗਈ ਹੈ ਕਿੰਨੇ ਕੀਤੀ ਹੈ ਕਿਹੜੇ ਡਿਪਾਰਟਮੈਂਟ ਨੇ ਕੀਤੀ ਹੈ ਇਹ ਹੁਣ ਤੁਸੀਂ ਭਲੀ ਭਾਂਤ ਸਾਰੇ ਜਣੇ ਜਾਣਦੇ ਹੋ ਇੱਥੇ ਹਨੇਰਾ ਹਨੇਰੇ ਦੇ ਵਿੱਚ ਤੁਹਾਨੂੰ ਹੋ ਸਕਦਾ ਹੋਰ ਵੀ ਮੈਂ ਜੇ ਦਿਨ ਹੁੰਦਾ ਤਾਂ ਦਿਖਾ ਦਿੰਦਾ ਪਰ ਇੱਥੇ ਸੈਂਟਰੀ ਪੈਡ ਇੱਕ ਵਾਰੀ ਫਿਰ ਆ ਦੇਖੋ ਤੁਸੀਂ ਆ ਸਾਰੇ ਉੱਪਰਲਾ ਪਾਸਾ ਦਿਖਾਇਆ ਸੀ ਆ ਸਾਰੇ ਦੇਖੋ ਤੁਸੀਂ ਆ ਸਾਰੇ ਆ ਕਲੋਜ਼ ਹੈ ਨਾ ਇਹ ਮਲਵੇ ਦੇ ਥੱਲੇ ਵੀ ਬਹੁਤ ਆਏ ਪਏ ਨੇ ਹਲੋ ਆ ਸਾਰੇ ਆ ਆ ਸਭ ਇਹ ਸੈਂਟਰੀ ਪੈਡ ਹੈ ਸਰ ਆ ਹਲੋ ਇਹ ਆਲੋ ਜੀ ਇਹ ਹਾਲ ਤੁਸੀਂ ਦੇਖ ਲਿਆ ਹੁਣ ਇਹਦਾ ਜ਼ਿੰਮੇਵਾਰ ਕੌਣ ਹੈ ਕੋਈ ਧਿਆਨ ਨਹੀਂ ਕਸੂਰਵਾਰ ਕੌਣ ਹੈ ਤੁਸੀਂ ਇਹ ਦੇਖੋ ਇਹ ਸਾਰਾ ਪਲਾਟ ਹੈ ਜਿਹੜਾ ਇਹ ਕਈ ਹੁਣ ਕੀ ਹੋਇਆ ਕਿ ਆਈ ਥਿੰਕ ਇੱਥੇ ਕੋਈ ਮਸ਼ੀਨ ਫੇਰੀ ਗਈ ਹੋਣੀ ਹੈ ਅਤੇ ਨੱਪੇ ਵੀ ਗਏ ਨੇ ਕਾਫੀ ਪਰ ਇਹ ਕੰਮ ਆ ਸਕਦੇ ਸੀ ਬਹੁਤ ਜਣਿਆਂ ਦੇ ਕੰਮ ਆ ਸਕਦੇ ਸੀ ਜੇ ਇਹ ਦੇ ਦਿੱਤੇ ਜਾਂਦੇ ਵੇਲੇ ਸਿਰ ਵੇਲਾ ਰਹਿੰਦਿਆਂ ਜੇ ਇਹ ਚੀਜ਼ ਦੇ ਦਿੱਤੀ ਜਾਂਦੀ ਤਾਂ ਇੱਦਾਂ ਤੁਹਾਨੂੰ ਸੁੱਟਣੀ ਨਾ ਪੈਂਦੀ ਹੁਣ ਇਹ ਇਨਵੈਸਟੀਗੇਸ਼ਨ ਦਾ ਹੈ ਪਤਾ ਲੱਗੇ ਵੀ ਕਿੰਨੇ ਸੁੱਟੇ ਕਦੋਂ ਸੁੱਟੇ ਅਤੇ ਕਿਉਂ ਸੁੱਟੇ ਇਹ ਵੇਸਟੇਜ ਹੋਈ ਹੈ ਜਿੰਨੇ ਵੀ ਕੀਤੀ ਹੈ ਅਤੇ ਇਹ ਹੈ ਕਿੱਥੇ ਬਠਿੰਡਾ ਸਿਵਲ ਹੋਸਪਿਟਲ ਦੀ ਹਦੂਦ ਮੈਕਸ ਹੋਸਪਿਟਲ ਦੇ ਡੋਰ ਦੇ ਬਿਲਕੁਲ ਸਾਹਮਣੇ ਇੱਕ ਖਾਲੀ ਪਲਾਟ ਹੈ ਉਹਦੇ ਵਿੱਚ ਇਸ ਜਿੰਨੇ ਵੀ ਸੈਂਟਰੀ ਪੈਡ ਹੈ ਕੋਈ ਵੀ ਚੱਕ ਲਓ ਤੁਹਾਨੂੰ ਖਾਲੀ ਨਹੀਂ ਮਿਲੇਗਾ ਕਈ ਵਾਰ ਅਗਲਾ ਉਹ ਨਹੀਂ ਜੀ ਵੇਸਟੇਜ ਸੀ ਜੀ ਹੈ ਨਾ ਇਹ ਮੈਂ ਤੁਹਾਨੂੰ ਇਸ ਕਰਕੇ ਖੋਲ੍ਹ ਕੇ ਹਰ ਚੀਜ਼ ਦਿਖਾ ਰਿਹਾ ਕਿ ਹਰ ਪੈਡ ਦੇ ਵਿੱਚ ਸਾਰਾ ਭਰੇ ਪਏ ਨੇ ਪੈਡ ਦੂਰ ਤੱਕ ਦੇਖੋ ਤੁਸੀਂ ਦੇਖ ਰਹੇ ਹੋ ਇਹ ਇੱਕ ਵਾਰੀ ਫਿਰ ਤੁਹਾਨੂੰ ਦਿਖਾਵਾਂ ਆਹ ਦੇਖੋ ਆਹ ਸਾਰਾ ਆਹ ਵੀ ਦੇਖ ਲਓ ਤੁਸੀਂ ਸਰ ਇਹ ਫਰੀ ਡੇ ਕੰਪਨੀ ਹੁਣ ਕਿਹਦੇ ਕੋਲ ਮਾਲ ਆਉਂਦਾ ਸੀ ਕਿੱਥੇ ਆਉਂਦਾ ਸੀ ਆਹ ਨੀਹਾਂ ਦੇ ਵਿੱਚ ਵੀ ਦੇਖ ਲਓ ਤੁਸੀਂ ਆਹ ਦੇਖੋ ਆਹ ਇੱਧਰ ਇਹ ਸਾਰੇ ਮਲ ਵਿੱਚ ਆਹ ਸਾਰੇ ਪਏ ਨੇ ਪੈਡ ਆਹ ਸਾਰੇ ਪੈਡ ਆਹ ਸਭ ਇਹ ਪੈਡਸ ਨੇ ਸਰ ਸੈਂਟਰੀ ਪੈਡ ਇੱਧਰ ਵੀ ਹੋਣਗੇ ਹਲੋ ਇਹ ਸਾਰਾ ਪਲਾਟ ਭਰਿਆ ਪਿਆ ਜੀ ਇਹਨਾਂ ਪੈਡਸ ਦੇ ਨਾਲ ਦੇਖੋ ਮੈਂ ਕਿਹਾ ਮੈਂ ਤੁਹਾਨੂੰ ਦਿਖਾ ਦਿਆਂ ਵੀ ਇੱਧਰ ਵੀ ਕਿਉਂਕਿ ਹੁਣ ਇੱਟਾਂ ਜਿਹੜੀਆਂ ਨੇ ਇਹ ਉੱਪਰ ਆ ਗਈਆਂ ਹੋਣਗੀਆਂ ਪਰ ਸੈਂਟਰੀ ਪੈਡ ਜਿਹੜੇ ਨੇ ਉਹ ਇੱਥੇ ਸੁੱਟੇ ਗਏ ਨੇ ਉਹਦਾ ਹੁਣ ਦੇਖ ਲਓ ਜ਼ਿੰਮੇਵਾਰ ਕੌਣ ਹੈ ਅਤੇ ਕਿੰਨੇ ਪਤਾ ਕਰਨਾ ਉਹ ਕਿਹਨੂੰ ਇਹਦਾ ਹਰਜਾਨਾ ਲੱਗਣਾ ਚਾਹੀਦਾ ਇਹ ਦੇਖੋ ਮੇਰਾ ਕੰਮ ਇਹ ਸੀ ਕਿ ਮੈਂ ਤੁਹਾਨੂੰ ਦਿਖਾ ਦਿਆਂ ਵੀ ਆਹ ਹਾਲ ਹੈ ਮੇਰੇ ਸ਼ਹਿਰ ਦੇ ਵਿੱਚ ਇਸ ਤਰੀਕੇ ਨਾਲ ਚੀਜ਼ਾਂ ਦੀ ਵੇਸਟੇਜ ਹੁੰਦੀ ਹੈ ਜਿਹੜੀ ਕਿਸੇ ਦੇ ਕੰਮ ਨਹੀਂ ਆਉਂਦੀ ਕਿਉਂਕਿ ਪੁੱਛਣ ਵਾਲਾ ਕੋਈ ਨਹੀਂ ਪਰਦੇ ਪਾਏ ਜਾਂਦੇ ਨੇ ਕਾਗਜ਼ਾਂ ਦੇ ਵਿੱਚ ਚੀਜ਼ਾਂ ਰਹਿ ਜਾਂਦੀਆਂ ਜਦੋਂ ਲੋਕ ਕਿਸੇ ਚੀਜ਼ ਦੀ ਡਿਮਾਂਡ ਕਰਦੇ ਆ ਤਾਂ ਉਦੋਂ ਇਹ ਨਹੀਂ ਪਤਾ ਹੁੰਦਾ ਵੀ ਸਾਡੇ ਕੋਲ ਗਡਾਊਨ 'ਚ ਕੀ ਪਿਆ ਕੀ ਨਹੀਂ ਪਿਆ ਜਿਹਦੇ ਵੀ ਪਰ ਇੱਥੇ ਇਸ ਜਗ੍ਹਾ ਦੇ ਉੱਤੇ ਇੰਨੇ ਸੈਂਟਰੀ ਪੈਡ ਹੋਣਾ ਆਪਣੇ ਆਪ ਦੇ ਵਿੱਚ ਇੱਕ ਕਹਾਣੀ ਹੈ ਉਸ ਕਹਾਣੀ ਨੂੰ ਮੈਂ ਤੁਹਾਡੇ ਸਾਹਮਣੇ ਲੈ ਆਉਂਦਾ ਵਰਕਾ ਫਰੋਲ ਦਿੱਤਾ ਹੁਣ ਤੁਸੀਂ ਵੇਖਣਾ ਵੀ ਇਹ ਕਹਾਣੀ ਲਿਖੀ ਕਿੰਨੇ ਮੇਰਾ ਇੰਨਾ ਕੰਮ ਸੀ ਅਤੇ ਮੈਨੂੰ ਦਿਓ ਇਜਾਜ਼ਤ
ਸਤਿ ਸ਼੍ਰੀ ਅਕਾਲ।